अस्सलाम वालेकुम बेलियो, की हाल चाल है? खैर खरीयत नाल है। उम्मीद करांगा कि सारे वेखण वाले ठीक ठाक होणगे, खरीयत नाल होणगे। दोस्तों, मेरे पिछे एक बड़ी ना यूनीक जी आवाज़ आ रही है, और पुराने बंदे जिहड़े आ ना जी वेखण वाले, उन्हां नूं ते पता लग गया होएगा भई काहदी आवाज़ हैगी है। ये जनाब काले तेल ते चलण वाले पुराने इंजन की आवाज़ आ, और वह सामने तुसीं वेख सकदे हो चल रहा। शौक करवाने जनाब, काले इंजन का शौक करवाने। लो जी, मौजूद है कि जंग दे विच बाबे शेर बहादुर दे डेरे ते आए, और अज काफी दिनों तो बाद ना बाबा काला इंजन एक चलता पिया। हाँ, ते मेरे बेली बड़े शौकीन हैं काले इंजन दे। अच्छा। ते आज उन्होंने शौक करवाऊंगा काले इंजन दा। हाँ जी, लो जी बाबे दी घोड़ियां नजर मार लो। और कुदरत अल्लाह दी कि मैनू आप ना गुजर साहब बड़ा चंगा लगता है इंजन, इहदी आवाज़ जिहड़ी है यकीनन बचपन दे विच हर पिंड दे विच दो दो चार चार इंजन लगे हुए हैं, और शाम टाइम बड़ी बेहतरीन जी आवाज़ आती है। हुण ये बिल्कुल नयाब हो गया, तो थोड़े जिहा रह गया। लो जी, विखाने दोस्तों नूं भाई इन्हां इंजन दे उत्ते की लाया होया सारा जिहड़ा है जी, इंजन का मुआयना तुहानूं करवाने आ। इन्हें काफ़ी सारिया चीज़ा लगाई। अच्छा, इंजन चलावना ने मोड़ नहीं। ना यार, एक गेड़ा तो दे के विखायो सानू यार। तेल मुक गया अजी, तो शौक करने वास्ते आए हैं। अस चाड़ वास्ते जवे इंजन वेखना ये चल लेने और तो इन दे यार गेड़ा यार। अच्छा, इन दे तो की लाया पहले सानू दसो भाई, इन दे तो लगा होया की सिर्फ एक वारा लाया भाई। अच्छा, एक वारा लाया है, ठीक हो गया। ते इन दे चक्की वगैरह कोई नहीं लाई? अच्छा, सिर्फ आरा लाया है। चलो जी, आरा नजर मारो, बाकी स्टार्ट करवाने इंजन। और इस इंजन के उत्ते लोगों ने बड़िया बड़िया चीजा लाइया ही होंगे ने, आरा चक्की पेंजा, इन्हें तो सिर्फ एक आरा लाया है। भाई जवेद, तुसी रंगीन पावे तो मंजिया भी बनाते हो? कि लकड़ की बनाते हो? कितने दा सेट दिंदे हो तुसी मंजी? एक मंजी फर्क को फर्क ही है जी। अच्छा, 4000 ही है, 5000 ही है, 6000 ही है, 7000 ही है। अच्छा जी, लकड़े ही फर्क है। हां जी, जेड़ी मांगी साहब तू, वो केड़ी लकड़ है? किक्कर है, देसी किक्कर। हां जी, जेड़ा माल नु चीरिया, माल चीरिया जी। तो इहनू तो माड़ा जिहा गेड़ा दे के जरा शौक ही कराओ सानू। ये पूरी दुनिया दे इस टाइम तुहानू लोगां वेखणा इहनू, और पुराने बंदे जेडे साडे वीर भाई हैं जिन्हें बचपन में जिहदी आवाज़ सुनी हुई है, यकीन अज इंजॉय कर सकते जी अल्लाह के हुक्म नाल इंशाअल्लाह। ये कित्थों का बने होया इंजन? लाहौर का। तो किन्ने अरसे का लाया होया? 2005 का। ਇਹਦੇ ਕੋਈ ਖਰਾਬੀ ਆ ਜਾਵੇ ਤਾਂ ਮੋੜ ਉਹ ਕਿਵੇਂ ਠੀਕ ਕਰਦੇ ਹੋ? ਉਹ ਜਵਾਬ ਕਰਨੀ ਹੁੰਦੀ ਤੇ ਕੋਈ ਜੰਗੂ ਬਜ਼ਾਰ ਮਾਰਦਾ। ਅੱਛਾ, ਇਹਦੇ ਮਕੈਨਿਕ ਹੈ ਨਾਲੇ ਦੁਨੀਆ ਦੇ ਉੱਤੇ? ਹਾਂ ਜੀ, ਕਈ ਵਧਨ ਚਾਹੁੰਦੇ ਕਿ ਵਧਨ ਨਹੀਂ ਤਾਂ ਖਤਮ ਹੋ ਗਿਆ। ਅੱਛਾ, ਹੁਣ ਤਾਂ ਡੀਜ਼ਲ ਇੰਜਣਾਂ ਦੇ ਜ਼ਿਆਦਾ ਹੋ ਗਏ ਨੇ। ਇਹਦੇ ਵਿੱਚ ਡੀਜ਼ਲ ਇੰਜਣ ਵੀ ਹੁੰਦਾ ਹੈ ਇਹੋ ਜਿਹਾ? ਕਿਹੜਾ? ਇਹ ਇਹਦੇ ਨਾਲ ਦਾ? ਨਹੀਂ ਜੀ, ਨਹੀਂ ਡੀਜ਼ਲ ਨਹੀਂ। ਦੂਨਾ ਖੋਲ ਇੱਕ ਮਿੰਟ ਸਬਰ, ਤੇਲ ਆਮਦ ਰੇਟ ਲਾ ਖੋਲ। ਇਹਦੇ ਜੋ ਡੀਜ਼ਲ ਚੱਲ ਜਾਂਦਾ ਖਾਲੀ। ਅੱਛਾ, ਬੱਤਰੀ ਚੱਲ ਜਾਂਦਾ ਜੀ। ਅੱਛਾ, काला तेल जेड़ा स्कूटरां दा सड़े होया हुंदा? अच्छा, पहले ना शुरू मैनू समझ ना ही आती भी काला तेल केड़ा होंदा, बाद मैनू पता लग्या भी ये जिहड़ा स्कूटर वाला तेल होंदा ना गड्डियां वाला, ये भी चल जांदा है, इहनू काला तेल आंदे ने। नहीं, सड़े दा काला होर होंदा है। अच्छा,
ਸਾਰਾ ਜ਼ਰਦ ਹੁੰਦਾ ਹੀ ਮਲੂਮ ਹੁੰਦਾ ਕੱਲ ਹੈ ਨਹੀਂ ਉਹ ਉਹ ਕਿਹੜਿਆ ਚੋਂ ਨਿਕਲਦਾ ਆ ਤੇਲ ਉਹ ਬਣਾਈਂਦੇ ਹਨ ਆਪ ਬਣਾਈਂਦੇ ਹਨ ਜਿਹਨਾਂ ਨੂੰ ਇੱਕ ਮਿਸਾਲ ਡੀਜ਼ਲ ਸਭ ਅਲੱਦਾ ਕਰ ਲਿਆ ਮੁਗਲਾ ਅਲੱਦਾ ਕਰ ਦੇ ਉਹਦੇ ਵਿੱਚ ਮਤਲਬ ਡੀਜ਼ਲ ਮਿਕਸ ਕਰਕੇ ਆਲਡੀ ਕਰ ਲਿਆ ਅੱਛਾ ਜੀ ਠੀਕ ਇਹਨਾਂ ਹੁਣ ਕਿਤਨੇ ਬੰਦੇ ਰਲ ਕੇ ਸਟਾਰਟ ਕਰਦੇ ਨੇ ਸਿੰਜਣ ਨੂੰ ਇਹ ਤਰੇ ਬੰਦੇ ਹੁਣ ਤਰੇ ਬੰਦੇ ਚੁੱਕਣਾ ਤਾਂ ਨਹੀਂ ਰਹੇ ਆ ਤਿੰਨ ਬੰਦੇ ਜਨਾਬ ਇਹਨੂੰ ਸਟਾਰਟ ਕਰ ਸਨ ਔਰ ਇਹਦੀ ਬਾਂਸਰੀ ਜਿਹੜੀ ਹੈ ਸਲੰਸਰੇ ਦਾ ਉਹ ਸਾਹਮਣੇ ਉੱਤੇ ਲੱਗਾ ਹੋਇਆ ਔਰ ਯਕੀਨਨ ਦੋਸਤੋ ਅੱਜ ਮਜ਼ਾ ਆਉਣ ਵਾਲਾ ਹੈ ਔਰ ਇਹਦੇ ਸਟਾਰਟ ਕਰਨ 'ਤੇ ਵੀ ਜੱਟ ਲੱਗਦਾ ਜਨਾਬ ਚੰਗ ਦੇ ਵਿਚ ਮੋਚੀ ਵਾਲੇ ਦੇ ਨਜ਼ਦੀਕ ਇੰਜਣ ਮੌਜੂਦ ਹੈ ਔਰ ਰੰਗੀਨ ਮੰਜੇ ਵਗੈਰਾ ਕਿਸੇ ਦੋਸਤ ਬਣਵਾਉਣੇ ਹੋਣ ਤੇ ਇਹਨਾਂ ਨਾਲ ਰਾਬਤਾ ਕਰ ਸਕਦਾ ਲਓ ਜੀ ਇਹਦਾ ਕਾਲਾ ਤੇਲ ਆ ਗਿਆ ਹੁਣ ਉਹ ਸਟਾਰਟ ਕਰਨ ਲੱਗੇ ਅਕਸਰ ਇਹਦਾ ਪੱਟਾ ਬੜਾ ਸਖਤ ਚਾੜਿਆ ਹੋਇਆ ਨੇ ਅਸਲਾਂ ਪੱਟਾ ਨਿਕਲ ਜਾਂਦਾ ਉੱਥੋਂ ਲਓ ਵੈਲੀਓ ਜਿਹਨਾਂ ਦੋਸਤਾਂ ਇਹ ਇੰਜਣ ਸਟਾਰਟ ਕੀਤਾ ਹੋਇਆ ਚੱਲਦਾ ਵੇਖਿਆ ਜਾਂ ਇਹਨੂੰ ਇਹਦੇ ਨਾਲ ਕੋਈ ਹੱਥ ਪੱਲਾ ਮਾਰਿਆ ਹੋਇਆ ਜ਼ਰੂਰ ਕਮੈਂਟਸ ਕਰਨੇ ਨੇ ਦੋਸਤਾਂ ਨੇ ਅੱਜ ਇਸ ਵੀਡੀਓ ਥੱਲੇ ਵਾਹ ਜੀ ਹੋ ਗਿਆ ਲਓ ਵੇਲੀਓ ਮਜ਼ਾ ਆ ਗਿਆ ਔਰ ਯਕੀਨਨ ਬਚਪਨ ਦੀ ਯਾਦ ਤਾਜ਼ਾ ਹੋ ਗਈ ਹੈ ਇਹਨੂੰ ਸਟਾਰਟ ਹੁੰਦਿਆਂ ਵੇਖ ਕੇ ਔਰ ਇਹਦੀ ਆਵਾਜ਼ ਯਕੀਨ ਕਰੋ ਬੜਾ ਜਵੇਦ ਬਾਈ
ਬਹੁਤ ਮਿਹਰਬਾਨੀ ਜਨਾਬ, ਬਹੁਤ ਸ਼ੁਕਰੀਆ ਜਨਾਬ ਦਾ ਕਿ ਇੱਕ ਅੱਛਾ ਤੁਸੀਂ ਸ਼ੌਕ ਸਾਨੂੰ ਕਰਵਾ ਦਿੱਤਾ ਔਰ ਮੇਰੇ ਵੇਖਣ ਵਾਲੇ ਔਰ ਪੂਰੀ ਦੁਨੀਆਂ ਦੇ ਉੱਤੇ ਲੋਕ ਜਿਹੜੇ ਨੇ ਉਹਨਾਂ ਯਕੀਨਨ ਤੁਹਾਨੂੰ ਵੇਖਿਆ ਔਰ ਜਨਾਬ ਦਾ ਸ਼ੁਕਰੀਆ ਜੀ, ਮਿਹਰਬਾਨੀ। ਲਓ ਜੀ ਇਹਨਾਂ ਦਾ ਸੈਟਅਪ ਸਰ ਜੀ ਜੀ ਜ਼ਰੂਰ ਜ਼ਰੂਰ ਇਨਸ਼ਾ ਅੱਲਾਹ ਜੀ ਆ ਹੈਂ ਕਿਹੜਾ ਹਾਂ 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 ਮੈਂ ਇੰਨਾ ਬਈ ਲੰਬ ਨਿਕਲ ਗਈ ਹੈ ਕਿ ਲੇਕਿਨ ਅੱਜ ਚੱਲਦਾ ਪਿਆ ਮੈਂ ਕਿ ਚਲੋ ਜ਼ਰਾ ਸ਼ੌਕ ਹੋ ਜਾ ਸੀ ਜੀ। ਹਾਂ ਜੀ ਅੱਛਾ ਟਾਹਲੀ ਦੀ ਲੱਕੜ ਕਿੱਕਰ ਦੀ ਲੱਕੜ ਇੱਥੇ ਜਨਾਬ ਇਹਨਾਂ ਬੜਾ ਬਿਹਤਰੀਨ ਸੈਟਅਪ ਇਹਦੀ ਪਾਵਰ ਜਿਹੜੀ ਹੁੰਦੀ ਹੈ ਜਵੇਦ ਬਾਈ ਇਹ ਦੱਸੋ ਬਈ ਇਹ ਦੂਜੇ ਪੀਟਰ ਇੰਜਣ ਨਾਲੋਂ ਜ਼ਿਆਦਾ ਹੁੰਦੀ ਹੈ ਨਾ ਜੀ 18 ਹਾਰਸ ਪਾਵਰ ਹੈ। ਅੱਛਾ ਵੇਖ ਲਓ ਨਾ ਬਈ ਹਰ ਗੱਲ ਦੀ ਪਾਵਰ ਜਿਹੜੀ ਹੈ ਹਾਰਸ ਪਾਵਰ ਦੇ ਉੱਤੇ ਹੁੰਦੀ ਹੈ, ਘੋੜੇ ਦੀ ਪਾਵਰ ਦੀ ਘੋੜੇ ਦੀ ਹਾਰਸ ਪਾਵਰ ਇਹ ਜਿਹੜੀ ਉਹਦੀ ਫੋਰਸ ਹੁੰਦੀ ਹੈ ਨਾ ਸੁੰਭ ਮਾਰਦਾ ਹੇਠਾਂ ਤੇ ਇਹ ਉਹ ਪਾਵਰ ਹੁੰਦੀ ਹੈ ਹਾਰਸ ਪਾਵਰ ਉਹਨੂੰ ਗਿਣਿਆ ਜਾਂਦਾ। ਲਓ ਜੀ ਮਿਹਰਬਾਨੀ ਜਵੇਦ ਬਾਈ ਬਹੁਤ ਸ਼ੁਕਰੀਆ। ਅੱਛਾ ਕੋਈ ਪਾਵਾ ਬਣਿਆ ਹੋਇਆ ਪਿਆ ਤੁਹਾਡੇ ਕੋਲ ਕੋਈ ਡਿਜ਼ਾਇਨ ਹੈ? ਅੱਛਾ ਚਵਾ ਨਹੀਂ ਹੈ, ਪੁਰਾਣੇ ਹਨ ਕੋਈ? ਅੱਛਾ ਚਲੋ ਜੀ ਠੀਕ ਹੋ ਗਿਆ। ਲਓ ਜੀ ਇਹਨਾਂ ਦੇ ਜਿਹੜੇ ਫਨ ਹੈ ਪਾਵੇ ਔਰ ਮੰਜੇ ਲੱਕੜ ਦੇ ਬਣੇ ਹੋਏ ਹੋ, ਇਨਸ਼ਾਅੱਲਾ ਦੋਸਤਾਂ ਨੂੰ ਦੁਬਾਰਾ ਨੈਕਸਟ ਵੀਡੀਓ ਕਿਸੇ ਦੇ ਵਿੱਚ ਇਹਨਾਂ ਬਣਾਏ ਅਤੇ ਮੈਂ ਆ ਗਿਆ ਅਤੇ ਮੈਂ ਇਨਸ਼ਾਅੱਲਾ ਦੋਸਤਾਂ ਨੂੰ ਲਾਜ਼ਮੀ ਵਿਖਾਵਾਂਗਾ। ਬੜਾ ਬਿਹਤਰੀਨ ਮਾਹੌਲ ਹੋ ਗਿਆ ਔਰ ਮੌਸਮ ਬੜਾ ਖੁਸ਼ਗਵਾਰ ਹੋ ਗਿਆ ਔਰ ਫੁੱਲ ਗਰਮੀ ਦਾ ਮੌਸਮ ਹੈ ਔਰ ਮੋਟਰਸਾਈਕਲ ਦੇ ਉੱਤੇ ਠੰਡ ਲੱਗਦੀ ਪਈ ਹੈ ਜੀ ਅੱਜ ਅੱਜ ਮੋਟਰਸਾਈਕਲ ਦੇ ਉੱਤੇ ਠੰਡ ਲੱਗਦੀ ਪਈ। ਅੱਲਾਹ ਤਾਲਾ ਦੀ ਸ਼ਾਨ ਹੈ ਵੀ ਪਿਛਲੇ 15-20 ਦਿਨਾਂ ਦੇ ਵਿੱਚ ਗਰਮੀ ਇੰਨੀ ਸ਼ਦੀਦ ਪਈ ਹੈ ਕਿ ਮੇਰੇ ਕਿਉਂਕਿ ਮੈਂ ਤਾਂ ਰੋਜ਼ਾਨਾ ਨਿਕਲਣਾ ਹੁੰਦਾ ਇਹਨਾਂ ਕੱਪੜਿਆਂ ਦੇ ਰੰਗ ਚੇਂਜ ਹੋ ਗਏ ਲੋਹ ਦੀ ਵਜ੍ਹਾ ਨਾਲ। ਖੈਰ ਸ਼ੁਕਰ ਅਲਹਮਦੁਲਿਲਾ ਮੌਸਮ ਬੜਾ ਅੱਛਾ ਹੋ ਗਿਆ ਔਰ ਬਾਬੇ ਸ਼ੇਰ ਬਹਾਦਰ ਦਾ ਡੇਰਾ ਵੇਖ ਸਕਦੇ ਹੋ, ਅੱਗੇ ਨਿਕਲਦੇ ਹਾਂ ਅੱਗੇ ਵੇਖਦੇ ਹਾਂ ਵੀ ਕੀ ਮਾਮਲਾਤ ਚੱਲਦੇ ਨੇ ਅੱਜ ਸਾਰਾ ਦਿਨ। ਕਿਹੜੇ ਸ਼ਾਹ ਦਾ ਕਲਿੱਪ ਬਣਾਉਣਾ? ਵਾਹ ਸੋਹਣਾ, ਵਾਕਈ ਸੋਹਣਾ, ਸਹੀ ਗੱਲ ਹੈ ਵੇਖ ਤੇਰਾ ਰਿਕਾਰਡ ਹੋ ਜਾਣਾ ਹੈ ਵਿੱਚ, ਤੇਰਾ ਰਿਕਾਰਡ ਹੋ ਜਾਣਾ ਸਾਰੀ ਜ਼ਿੰਦਗੀ ਦਾ ਰਿਕਾਰਡ ਯਕੀਨ ਕਰ। ਘੋੜਿਆਂ ਦਾ ਸ਼ੌਕ ਕਰਵਾ ਜੀ, ਅੱਜ ਸਾਰੇ ਯੂਨੀਕ ਕੰਮ ਹੋ ਰਹੇ ਨਾਲ ਘੋੜੇ ਨਾਲ ਪੁਰਾਣੇ ਇੰਜਣ ਦੀ ਆਵਾਜ਼ ਔਰ ਮੌਸਮ ਵੀ ਬੜਾ ਖੁਸ਼ਗਵਾਰ ਹੈ, ਯਕੀਨਨ ਮਜ਼ਾ ਆ ਰਿਹਾ ਜੀ ਅੱਜ ਤਾਂ। ਅਦਰ ਕੀ ਆਨਾ ਮਜ਼ਰ ਡਾਨ? ਹਾਂ ਜੀ ਕੀ ਚਾਹੇ ਦੱਸੀ ਮੁੜ ਦੱਸੀ। ਅੱਛਾ ਸੱਜਣਾ ਦੇ ਕੀ ਆਉਂਦੇ ਸਾਬਣ? ਅੱਛਾ ਠੀਕ, ਹਾਂਜੀ ਅੱਜ ਦੋਸਤਾਂ ਨੂੰ ਸਾਰੀਆਂ ਯੂਨੀਕ ਚੀਜ਼ਾਂ ਮੈਂ ਵਿਖਾ ਰਿਹਾ। ਅੱਜ ਇੱਕ ਤਾਂ ਕਾਲਾ ਇੰਜਣ ਵਿਖਾਇਆ, ਦੂਸਰੇ ਨੰਬਰ 'ਤੇ ਦਾਂਦਾਂ ਦੇ ਉੱਤੇ ਹਾਲ ਵਾਇਆ ਯਾਰ, ਸਰ
ਅੱਜਕੱਲ ਮੌਸਮ ਹੈ ਸ਼ਫਕਤੁਲਾ ਇਹ ਅੱਜਕੱਲ ਇਹਨੂੰ ਪੱਟਦੇ ਹੁੰਦੇ ਵਾਈ ਕਰਦੇ ਹਾਂ ਕਮਾਂ ਦਾ ਅੱਜਕੱਲ ਵੰਦਾ ਮੌਸਮ ਹੈ ਹਾਂ ਕੀੜੀ ਦਾ ਕੀੜੀ ਵੀ ਲੱਗਦੀ ਹੈ ਅੱਜਕੱਲ ਖਾਦ ਸ਼ਾਦ ਪਾਵਣ ਦੇ ਟਾਈਮ ਹੈ ਹਾਂ ਇਹਨੂੰ ਵਾਈ ਦਾ ਗੋਡੀ ਦਾ ਹੀ ਟਾਈਮ ਹੈ ਅੱਛਾ ਉਹ ਗੋਡੀ ਸਾਡੇ ਕੋਲ ਹੁੰਦੀ ਕਿ ਅਸੀਂ ਸੱਚ ਚਲੋ ਆਪਣੇ ਰਵਾਇਤੀ ਤਰੀਕੇ ਨਾਲ ਦਾਂਦਾ ਇਹਨੂੰ ਵਾ ਦੇ ਦਈਏ ਚਲ ਹਾਂ ਇਹ ਵੀ ਨਾਲ ਛਲ ਬੰਦੇ ਪਏ ਠੀਕ ਸਹੀ ਗੱਲ ਹੈ ਕਿੰਨਾ ਦੁੱਧ ਦਿੰਦੀ ਹੈ ਇਹ ਹੱਸਦਾ ਇਹਨੇ ਕੋਈ ਪੱਠੇ ਛੱਠੇ ਵੀ ਪਾ ਕਰ ਅੱਲਾ ਦਿਆ ਬੰਦਾ ਕਹਿੰਦੀ ਹੈ ਅੱਲਾ ਦੁੱਧ ਤਾਂ ਵਿਖਾਓ ਰਾਂ ਅੱਲਾ ਦਿਆ ਬੰਦਿਆ ਦੁੱਧ ਦੁਰਾ ਮੈਨੂੰ ਵਿਖਾਵੇ ਅੱਲਾ ਦਿਆ ਬੰਦਿਆ ਨਸਲੇ ਵਾਲੇ ਰਾਬਤਾ ਕਰਦੇ ਪਏ ਸਾਨੂੰ ਫੇਰ ਚਾਹੀਦਾ ਦੁੱਧ ਵਾਹ ਜੀ ਵਾਹ ਪਾਈਆ ਪਾਈਆ ਯਾਰ ਇਹਨੂੰ ਕੋਈ ਛੱਪਾ ਹੀ ਵੀ ਕਰੋ ਅੱਲਾ ਦਿਆ ਬੰਦਿਆ ਵੱਛਾ ਰਜਾਈਂਦੇ ਹੋ ਇਹ ਸਾਡੀ ਵੱਡੀ ਗਾਂ ਅੱਛਾ ਤੇ ਵੱਡਾ ਵੱਛਾ ਅੱਛਾ ਚਲੋ ਹਾਂਜੀ ਦੁਬਾਰਾ ਤੋਂ ਫਿਰ ਅਸੀਂ ਕਾਸਮ ਦੇ ਡੇਰੇ 'ਤੇ ਆ ਗਏ ਹਾਂ ਮੈਂ ਅੱਗੇ ਸੁਬਹਾ ਵੀ ਚੱਕਰ ਲਾ ਕੇ ਗਿਆ ਅਤੇ ਹੁਣ ਫਿਰ ਆ ਗਿਆ ਕੁਛ ਦੋਸਤ ਕਹਿੰਦਾ ਬਾਅਦ ਦੇ ਵਿੱਚੋਂ ਆਏ ਨੇ ਜਾਨਵਰ ਪਰਚੇਸ ਕਰਨ ਵਾਸਤੇ ਮਾਸ਼ਾਅੱਲਾ ਬਛੇਰਾ ਵਾਪਸੀ ਦਾ ਸਫ਼ਰ ਇਨਸ਼ਾਅੱਲਾ ਹੁਣ ਸ਼ੁਰੂ ਹੋਣ ਲੱਗਿਆ ਬਾਕੀ ਵੀਡੀਓ ਕਿਵੇਂ ਦੀ ਲੱਗੀ ਲਾਜ਼ਮੀ ਦੱਸਣਾ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਰੱਬ ਰੱਬ